वेलकम टू DGM एजुकेशन चैनल। इस चैनल राही असी तुहानू पंजाब GK पंजाब कॉम्पिटिटिव एग्जाम की तैयारी करवा रहे हैं। तो जिन्होंने हुण तक इस चैनल में सबसक्राइब नहीं किया तो चैनल में जरूर सबसक्राइब करो। पंजाब दे विच आउण वाली पोस्टां बारे तुहानू जानकारी ते पंजाब दे हर कॉम्पिटिटिव एग्जाम की तैयारी तुहानू इस चैनल पर बहुत ही चंगे तरीके नाल करवाई जाएगी। स्पैशली जो साडे कोले ट्रिकी वे दा मैथ भी तुहानू इस चैनल ते बड़े ही चंगे तरीके नाल करवाया जाएगा। जिन्हां बच्चों नू मैथ दी प्रॉब्लम है वह भी इस चैनल नू सबसक्राइब जरूर कर लैन, क्योंकि मैथ कराउण दा ढंग जो बड़ा ही अजीब होवेगा। तो हाँ जी, असी इस वीडियो विच गल कर रहे हैं कि पंजाब सरकार है जो साडी वो पोस्टां कढ रही हैगी, किस तरह दीआं पोस्टां वो कढ रही हैगी। वो पोस्टां जिस तरह साडे कोले नायब तहसीलदार दीआं पोस्टां आ चुकियां ने, जो कि 78 पोस्टां ने, तुसीं देख रहे होंगे जी, 78 पोस्टां साडे कोले आ गईयां ने 78। तो जो एडवरटाइजमेंट है ये 15 एडवरटाइजमेंट हैगी। PPSC जो डिपार्टमेंट है इस वालों ये साइट पर आ चुकी है जी। तो तुसीं देख सकते हो कि जो साडियां ये पोस्टां ने 78 पोस्टां ने, तो इन्हां दा नोटिफिकेशन साडे कोले आ चुक्या गा। तो असीं तुहानू 1 by 1 हर तरह की जानकारी पोस्टां बारे दे रहे हैं। तो सब तो पहला तुसी देखोगे कि जो साड़ियाँ पोस्टां ने जनरल कैटागरी दियाँ टोटल 27 पोस्टां ने, 27 जिन्हां दे विचों 8 पोस्टां लड़कियां लिया रिजर्व कीतियां गईयां ने। तो जे गल असी गल करिए डिसेबल परसन है जिहड़े साडे कोले, उन्हां वास्ते टोटल जी 4 पोस्टां ने साडे कोले, ते जिहदे विचों 1 पोस्ट रिजर्व है जी। उस तो बाद ही असी गल करिए, जे असी गल करदे हां जी SC कास्ट की, तो SC दे लई साडे कोले टोटल 8 पोस्टां जी तुसीं देख रहे होंगे। तो इहदे विचों 3 पोस्टां रिजर्व ने जी, 8 दे विचों 3 पोस्टां लड़कियां लई रिजर्व ने। इस तो बाद असी गल करदे हां जी बैकवर्ड क्लास, तो उह देख रहे हो तुसीं 9 पोस्टां ने, इहदे विचों 3 लड़कियां लई रिजर्व ने जी। तो जिहड़ियां असी गल करिए उस तो बाद इकनोमिकल वीकर सैक्शन दियाँ टोटल जी 8 पोस्टां देख रहे हो तुसी, तो इहदे विचों 1 पोस्ट रिजर्व है। तो जेकर असी गल करिए टोटल पोस्टां दी, टोटल दे विच साडे कोले 78 पोस्टां तुसी देख रहे हो, 78 इहदे विचों 24 पोस्टां जो लड़कियां लई ने जी रिजर्व कीतियां गईयां पंजाब सरकार वल्लों। 1/3 जो 33% रिजर्वेशन दित्ती गई है कुड़ियां नूं उहदे अकॉर्डिंग जी। इस तो बाद असी देखदे हां जी नोटिफिकेशन च की है साडे कोले, तां इहदे विच तुसीं देख रहे होंगे भी जो 33% रिजर्वेशन वाला रूल है वो इस दे विच इंप्लीमेंट कर दिता गया सरकार वल्लों, पंजाब सरकार वल्लों। तो जो असी पे स्केल देख रहे हो 35,400 इनिशियल पे स्केल है तुहाडा, जो कि नायब तहसीलदार दीआं पोस्टां दे विच होवेगा। तो इस तों बाद दी गल करिए असी नोटिफिकेशन ते, जिहड़ी क्वालिफिकेशन होएगी जी, वो क्वालिफिकेशन की चाहिए तुहानूं, तां तुसीं की होना चाहते हो, ग्रैजुएट होने चाहिए हो किसी रैकोगनाइज यूनीवर्सिटी तो, जां फिर नाल तुहाडे कोल की होनी चाहिए है पंजाबी दे विच, मतलब मैट्रिक दे विच तुहाडे कोल पंजाबी होनी चाहिए है, ये जरूरी हैगा इन्हां पोस्टां दे लई। उस तो बाद असी अगे गल करदे हांगे जी एज किन्नी चाहिए है, तो हर तरह की जानकारी तुहानूं इस ते मिलती रहेगी। तो एज देखो जी तुसीं किन्नी चाहिए है, घट तो घट 18 साल, वध तो वध 37 साल, किन्हां दे लई जो जनरल कैंडीडेट ने उन्हां लई। तो ये एज तुहाडी 1/1/2021 तो कंसीडर की जाऊगी। 2021 दे विच तुसीं 1 जनवरी ਨੂੰ ਜੇਕਰ 18 ਸਾਲ ਤੋਂ ਘੱਟ ਹੋ ਤਾਂ ਪੋਸਟ ਅਪਲਾਈ ਨਹੀਂ ਕਰ ਸਕਦੇ, ਜੇ 37 ਸਾਲ ਤੋਂ ਵੱਧ ਹੈ ਤੁਹਾਡੀ ਏਜ ਤਾਂ ਵੀ ਤੁਸੀਂ ਅਪਲਾਈ ਨਹੀਂ ਕਰ ਸਕਦੇ। ਤਾਂ ਹਾਂਜੀ, ਅਤੇ ਏਜ ਲਿਮਿਟ ਹੈ ਜੋ ਜੋ SC ਕੈਟਾਗਰੀ ਹੈ ਉਹਨਾਂ ਨੂੰ 42 ਸਾਲ ਤੱਕ ਹੈ ਅਪਰ ਲਿਮਿਟ, BC ਨੂੰ ਵੀ 42 ਸਾਲ ਤੱਕ ਹੈ। ਤਾਂ ਇਹ ਜਿਹੜਾ ਤੁਹਾਨੂੰ ਪਤਾ ਗਾ ਵੀ ਸਾਨੂੰ ਰਿਲੈਕਸੇਸ਼ਨ ਮਿਲਦੀ ਹੈਗੀ, ਤਾਂ ਉਸ ਤਰ੍ਹਾਂ ਦੀ ਹੈ। ਜਿਹੜੇ ਡਿਸੇਬਲ ਪਰਸਨ ਨੇ, ਠੀਕ ਹੈ, ਜਾਂ ਜਿਹੜੇ ਡਿਵੋਰਸ ਜਾਂ ਵਿਡੋ ਨੇ ਉਹਨਾਂ ਨੂੰ 42 ਹੈ, ਜਿਹੜੇ ਡਿਸੇਬਲ ਪਰਸਨ ਹੈ ਉਹਨਾਂ ਵਾਸਤੇ 47 ਈਅਰ ਹੈ ਜੋ ਸਾਡੇ ਕੋਲ ਏਜ ਰਿਲੈਕਸੇਸ਼ਨ ਉੱਤਕ ਮਿਲੀ ਹੋਈ ਹੈ। ਤਾਂ ਜੋ ਸਾਡਾ ਐਗਜ਼ਾਮ ਹੋਏਗਾ ਕ੍ਰਾਈਟੀਰੀਆ ਕਿਸ ਤਰ੍ਹਾਂ ਦਾ ਹੋਏਗਾ ਜੀ, ਬਿਲਕੁਲ ਤੁਹਾਡੇ ਕੋਲ ਦਿੱਤਾ ਹੋਇਆ ਨਾਇਬ ਤਹਿਸੀਲਦਾਰ ਦੀ ਪੋਸਟ ਹੈ ਜੀ ਪੰਜਾਬ ਦੇ ਵਿੱਚ। ਤਾਂ ਇਹਦੇ ਵਿੱਚ 120 ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਤੁਸੀਂ ਦੇਖ ਰਹੇ ਹੋ 120 ਕੁਐਸਚਨ, 2.5 ਮਾਰਕਸ ਦਾ 1 ਕੁਐਸਚਨ ਹੋਵੇਗਾ, ਯਾਨੀ ਕਿ 120 ਕੁਐਸਚਨ 2 ਘੰਟਿਆਂ ਦੇ ਵਿੱਚ, 120 ਕੁਐਸਚਨ 120 ਮਿੰਟ ਦੇ ਵਿੱਚ। ਤਾਂ ਜਿਹੜਾ ਸਾਡੇ ਕੋਲ ਤੁਸੀਂ ਸੋਚ ਸਕਦੇ ਹੋ ਕਿ 300 ਨੰਬਰ ਦਾ ਜਿਹੜਾ ਪੇਪਰ ਹੋਏਗਾ ਜੀ, ਤਾਂ ਇਹ ਤੁਹਾਡਾ ਪੇਪਰ 300 ਨੰਬਰ ਦਾ ਹੋਏਗਾ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋਗੇ 40 ਕੁਐਸਚਨ ਜਿਹੜੇ ਤੁਹਾਡੇ ਕੋਲ ਲੌਜੀਕਲ ਰੀਜਨਿੰਗ ਅਤੇ ਮੈਂਟਲਬਿਲਟੀ ਦੇ ਵਿੱਚ ਹੋਣਗੇ, ਜੋ 80 ਕੁਐਸਚਨ ਹੋਣਗੇ ਜੀ ਇਹ ਤੁਹਾਡੇ GK ਕਰੰਟ ਅਫੇਅਰ ਅਤੇ ਨੈਸ਼ਨਲ ਅਤੇ ਇੰਟਰਨੈਸ਼ਨਲ ਜਿਹੜੀ ਇੰਪੋਰਟੈਂਸ ਹੈ ਉਹ ਚੀਜ਼ ਹੋਏਗੀ। ਤਾਂ ਤੁਸੀਂ ਇਸ ਗੱਲ ਨੂੰ ਧਿਆਨ ਨਾਲ ਸੁਣੋ, ਜੋ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਜੋ GK ਹੋਏਗੀ ਜਾਂ ਲੌਜੀਕਲ ਜਾਂ ਮੈਂਟਲ ਅਬਿਲਟੀ ਹੋਏਗੀ ਉਹ ਬੜੇ ਹੀ ਚੰਗੇ ਤਰੀਕੇ ਨਾਲ PPSC ਦੇ ਅਕੋਰਡਿੰਗ ਕਰਵਾਈ ਜਾਏਗੀ, ਕਿਉਂਕਿ PPSC ਜਿਸ ਤਰ੍ਹਾਂ ਦਾ ਪੇਪਰ ਕੰਡਕਟ ਕੀਤਾ, ਜਿਸ ਤਰ੍ਹਾਂ ਉਹਨਾਂ ਨੇ ਹੁਣ ਪ੍ਰਿੰਸੀਪਲ ਦਾ ਪੇਪਰ ਕੰਡਕਟ ਕੀਤਾ ਸੀ, ਉਸ 'ਤੇ ਪੂਰਾ ਫੋਕਸ ਕੀਤਾ ਹੋਇਆ। ਅਤੇ ਅਸੀਂ ਤੁਹਾਨੂੰ ਇਸ ਚੈਨਲ ਦੇ ਰਾਹੀਂ ਬਹੁਤ ਹੀ ਚੰਗੇ ਤਰੀਕੇ ਨਾਲ ਤਿਆਰੀ ਕਰਵਾਵਾਂਗੇ। ਅਤੇ ਇੰਟਰਵਿਊ ਦੇ ਵਿੱਚ ਕੋਈ ਨਹੀਂ ਹੋਵੇਗੀ ਜੀ, ਜਿਨ੍ਹਾਂ ਪੋਸਟਾਂ ਦੀ ਅਸੀਂ ਗੱਲ ਕਰੀਏ ਕੋਈ ਇੰਟਰਵਿਊ ਨਹੀਂ।
ਜਿਹੜੇ ਜਨਰਲ ਕੈਂਡੀਡੇਟ ਹੋਣਗੇ ਉਹਨਾਂ ਨੂੰ 45% ਮਾਰਕਸ ਲੈਣੇ ਜ਼ਰੂਰੀ ਹੈ, ਅਤੇ ਜਿਹੜੇ ਐਸ ਸੀ ਵਾਲੇ ਹੋਣਗੇ ਐਸ ਸੀ ਜਾਂ ਬੀ ਸੀ ਉਹਨਾਂ ਵਾਸਤੇ 40% ਕੰਡੀਸ਼ਨ ਜਿਹੜੀ ਜ਼ਰੂਰੀ ਰੱਖੀ ਗਈ ਹੈ ਜੀ। ਇਸ ਤੋਂ ਬਾਅਦ ਹੀ ਅਸੀਂ ਗੱਲ ਕਰਦੇ ਹਾਂ ਜਿਹੜੀਆਂ ਅਸੀਂ ਮੇਨ ਇੰਪੋਰਟੈਂਟ ਜਿਹੜੀਆਂ ਗੱਲਾਂ ਨੇ ਉਹ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਨੇ। ਅੱਛਾ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈਗਾ, ਜਦੋਂ ਤੁਸੀਂ ਕੈਂਡੀਡੇਟ ਹੁਣ ਜਿਸ ਤਰ੍ਹਾਂ ETT ਦੀ ਸਕਰੂਟਨੀ ਚੱਲ ਰਹੀ ਹੈਗੀ ਤਾਂ ਬਹੁਤ ਸਾਰੇ ਕੈਂਡੀਡੇਟਸ ਨੂੰ ਪ੍ਰੋਬਲਮ ਆ ਰਹੀਆਂ ਨੇ ਵੀ ਕੀ ਫਾਰਮ ਕੀ ਚਾਹੀਦਾ ਸਾਡੇ ਕੋਲ। ਸਕਰੂਟਨੀ ਦੇ ਟਾਈਮ 'ਤੇ ਐਪਲੀਕੇਸ਼ਨ ਫਾਰਮ ਤੁਹਾਡੇ ਕੋਲ ਜ਼ਰੂਰੀ ਹੋਣਾ ਚਾਹੀਦਾ, ਜਿਹੜਾ ਤੁਸੀਂ ਫਾਰਮ ਅਪਲਾਈ ਕਰੋਗੇ ਉਹ ਤੁਹਾਡੇ ਕੋਲ ਜ਼ਰੂਰੀ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਤਾਂ ਉਦੋਂ ਚੈੱਕ ਕੀਤਾ ਜਾਵੇਗਾ ਜਦੋਂ ਵੀ ਸਕਰੂਟਨੀ ਹੋਏਗੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੁਝ ਹੋਰ ਜਿਹੜੇ ਮਤਲਬ ਸਾਡੇ ਕੋਲ ਕੀ ਨੇ, ਦੇਖੋ ਇੱਕ ਤੁਸੀਂ ਇੰਡੀਆ ਦੇ ਹੋਣੇ ਚਾਹੀਦੇ, ਮਤਲਬ ਨੈਸ਼ਨੈਲਿਟੀ ਤੁਹਾਡੀ ਇੰਡੀਅਨ ਹੋਣੀ ਚਾਹੀਦੀ ਹੈ, ਪਾਕਿਸਤਾਨ ਦਾ ਤਾਂ ਕੋਈ ਭਰਦਾ ਨਹੀਂ, ਤੁਹਾਨੂੰ ਪਤਾ ਇੰਡੀਆ ਵਾਲੇ ਹੀ ਅਪਲਾਈ ਕਰਨਗੇ, ਇਹ ਕੋਈ ਖਾਸ ਗੱਲ ਨਹੀਂ ਹੈਗੀ, ਸਾਰਿਆਂ ਵਾਸਤੇ ਹੁੰਦਾ। ਔਰ ਦੂਸਰੀ ਗੱਲ ਕੀ ਹੈ, ਜੋ ਸਾਡੀ ਕਿਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ, ਤੁਹਾਡੇ ਇਹ ਵਾਲੀ ਸਾਈਟ ਆ ਸਾਡੇ ਕੋਲ PPSC ਦੀ, ਇੱਥੇ ਤੁਸੀਂ ਜਾ ਕੇ ਆਪਣਾ ਜਿਹੜਾ ਫੋਰਮ ਅਪਲਾਈ ਕਰ ਸਕਦੇ ਹੋ। ਜਿਹੜੀ ਨਿਊ ਰਜਿਸਟ੍ਰੇਸ਼ਨ ਹੈ ਅਪਲਾਈ ਕਰਨ ਦੇ ਲਈ, ਜਿਹੜਾ ਪਹਿਲਾ ਸਟੈਪ ਹੈ ਉਹਦੀ ਲਾਸਟ ਤਰੀਕ 8 ਹੈ ਜੀ, 8 ਜਨਵਰੀ 2021 ਲਾਸਟ ਤਰੀਕ ਹੈ, ਅਤੇ ਜਿਹੜੀ ਫੀਸ ਡਿਪੋਜ਼ਿਟ ਕਰਾਉਣੀ ਹੈ ਉਸਦੀ ਲਾਸਟ ਡੇਟ 15/1/2021 ਹੈ ਜੀ। ਤਾਂ ਤੁਸੀਂ ਇਹ ਜ਼ਰੂਰ ਕਰਵਾ ਦੇਣੀ ਹੈ ਟਾਈਮ 'ਤੇ, ਅਤੇ ਪੋਸਟ ਨੂੰ ਅਪਲਾਈ ਕਰ ਲੈਣਾ ਗਾ। ਅੱਛਾ, ਇਸ ਤੋਂ ਬਾਅਦ ਸਾਡੇ ਕੋਲ ਹੋਰ ਤੁਹਾਨੂੰ ਜਾਣਕਾਰੀ ਦਈਏ, ਜਿਹੜੇ ਸੈਲਫ ਟੈਸਟਡ ਸਰਟੀਫਿਕੇਟ ਹੈ ਜਿਹੜੇ ਉਹ ਸਬਮਿਟ ਕਰਨੇ ਨੇ ਤੁਸੀਂ। ਕਿਹੜੇ ਕਿਹੜੇ ਸਰਟੀਫਿਕੇਟ ਹੋਣਗੇ, ਦੇਖੋ ਦੇਖਿਆ ਹੋਇਆ ਤੁਹਾਡੇ ਕੋਲ, ਮੈਟ੍ਰਿਕ ਦਾ ਹੋ ਗਿਆ ਜਿਹਦੇ 'ਤੇ ਡੇਟ ਆਫ ਬਰਥ ਹੋਵੇਗੀ, ਪੰਜਾਬੀ ਪਾਸ ਜਿਨ੍ਹਾਂ ਨੇ 10ਵੀਂ 'ਚ ਕੀਤੀ ਉਹਨਾਂ ਨੂੰ ਲੋੜ ਨਹੀਂ, ਠੀਕ ਹੈ। ਕੋਈ ਡਿਗਰੀ ਹੋਈ ਜਿਹੜੀ ਉਹਦਾ DMC ਹੋ ਗਿਆ, ਰਿਜ਼ਰਵ ਕੈਟਾਗਰੀ ਦੇ ਸਰਟੀਫਿਕੇਟ ਹੋ ਗਏ ਜਿਹੜੇ ਵੀ ਹੋਣਗੇ ਤੁਹਾਡੇ ਕੋਲ, ਇਕਨੋਮੀਕਲ ਵੀਕਰ ਜਾਂ SC BC ਜੋ ਵੀ ਹੈ, ਜੇ ਕੋਈ ਐਕਸਪੀਰੀਅੰਸ ਵਾਲਾ ਹੈ ਤਾਂ ਉਹ ਵੀ ਹੋਏਗਾ। ਤਾਂ ਇਸ ਤਰ੍ਹਾਂ ਦੇ ਜਿਹੜੇ ਸਰਟੀਫਿਕੇਟ ਆ ਤੁਹਾਨੂੰ ਏਜ ਰਿਲੈਕਸੇਸ਼ਨ ਵਾਸਤੇ ਕੋਈ ਤੁਸੀਂ ਲਾ ਰਹੇ ਹੋ ਉਹ ਵੀ ਹੋਏਗਾ, ਜੇ ਕੋਈ ਗਵਰਨਮੈਂਟ ਇੰਪਲੋਈ ਹੈ ਤਾਂ ਉਹਦਾ ਪਰੂਫ ਤੁਸੀਂ ਨਾਲ ਲਾਓਗੇ ਜੀ। ਤਾਂ ਇਹ ਚੀਜ਼ਾਂ ਕੁਝ ਜ਼ਰੂਰੀ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਲਗਾਉਣਾ ਹੈਗਾ। ਅੱਛਾ, ਇੱਕ ਚੀਜ਼ ਹੋਰ ਸੀ ਜਿਹੜੀ ਮੇਨ ਸੀ ਸਾਡੇ ਕੋਲ, ਬੈਂਕ ਚਲਾਉਣ ਦੀ ਜਿਹੜੀ ਕਾਪੀ ਹੈ ਇਹ ਵੀ ਜ਼ਰੂਰੀ ਹੈ ਜੀ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂਗੇ, ਤਾਂ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਇਹਦੇ ਵਿੱਚ ਫੀਸ ਦੀ ਗੱਲ ਕਰਦੇ ਹਾਂ ਅਸੀਂ, ਜਿਹੜੀ ਫੀਸ ਕਿੰਨੀ ਹੋਏਗੀ। ਤਾਂ ਫੀਸ ਕਿੰਨੀ ਹੋਏਗੀ ਜੀ, SC ਜਾਂ ਸ਼ਡਿਊਲ ਟ੍ਰਾਈਬ ਜਿਹੜੇ ਹੈਗੇ ਨੇ ਅਤੇ ਬੈਕਵਰਡ ਕਲਾਸ ਜਿਹੜੇ ਪੰਜਾਬ ਸਟੇਟ ਦੇ ਨੇ ਉਹਨਾਂ ਵਾਸਤੇ ਟੋਟਲ ਫੀਸ 1125 ਰੁਪਏ ਹੋਏਗੀ, ਅਤੇ ਜਿਹੜੇ ਐਕਸ ਸਰਵਿਸਮੈਨ ਹੈ ਉਹਨਾਂ ਵਾਸਤੇ ਪੰਜਾਬਦਿਆਂ ਵਾਸਤੇ ਸਿਰਫ 500 ਰੁਪਏ ਹੋਏਗੀ ਟੋਟਲ। ਜਿਹੜੇ ਆਲ ਅਦਰ ਕੈਟਾਗਰੀ ਨੇ ਜਿਹਦੇ ਵਿੱਚ ਜਿੰਨੇ ਵੀ ਲਿਖੇ ਹੋਏ ਨੇ ਉਹਨਾਂ ਦੀ ਫੀਸ ਹੈ ਜੀ 3000 ਰੁਪਏ, ਤੁਸੀਂ ਦੇਖ ਸਕਦੇ ਹੋ 3000 ਰੁਪਏ ਹੈ। ਜਿਹੜੇ ਡਿਸੇਬਲ ਪਰਸਨ ਨੇ ਯਾਨੀ ਕਿ ਫਿਜ਼ੀਕਲ ਹੈਂਡੀਕੈਪਟ ਨੇ ਉਹਨਾਂ ਵਾਸਤੇ 1750 ਰੁਪਏ ਨੇ। ਤਾਂ ਇੱਥੇ ਤੁਹਾਨੂੰ ਇੱਕ ਜ਼ਰੂਰ ਤੁਹਾਨੂੰ ਦੱਸ ਦੇਵਾਂ, ਜਿਹੜੇ ਇਕਨੋਮੀਕਲ ਵੀਕਰ ਸੈਕਸ਼ਨ ਵਾਲੇ ਕੈਂਡੀਡੇਟ ਨੇ ਉਹਨਾਂ ਨੂੰ ਫੀਸ ਦੇ ਵਿੱਚ ਕੋਈ ਰਿਲੈਕਸੇਸ਼ਨ ਨਹੀਂ ਦਿੱਤੀ ਗਈ, ਇਸ ਲਈ ਉਹਨਾਂ ਨੂੰ ਜਾਗਣਾ ਜ਼ਰੂਰੀ ਹੈ। ਤਾਂ ਉਹਨਾਂ ਵਾਸਤੇ ਵੀ ਫੀਸ ਜੀ 3000 ਰੁਪਏ ਹੈ, 500 + 2500 3000 ਰੁਪਏ ਟੋਟਲ ਉਹਨਾਂ ਦਾ ਖਰਚਾ ਆ ਰਿਹਾ ਇਕਨੋਮੀਕਲ ਵੀਕਰ ਸੈਕਸ਼ਨ ਦਾ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋਗੇ, ਅਤੇ ਐਪਲੀਕੇਸ਼ਨ ਜਿਹੜੀ ਫੀਸ ਹੈ ਮਸਟ ਬੀ ਸਬਮਿਟਡ ਥਰੂ ਬ੍ਰਾਂਚ ਆਫ ਬੈਂਕ ਆਫ ਇੰਡੀਆ। ਤਾਂ ਤੁਹਾਨੂੰ ਕਿਹਾ ਗਿਆ ਜੀ ਬੈਂਕ ਆਫ ਇੰਡੀਆ ਜਿਹੜਾ ਇਸ ਬ੍ਰਾਂਚ ਦੇ ਰਾਹੀਂ ਹੀ ਤੁਸੀਂ, ਕੋਈ ਵੀ ਬ੍ਰਾਂਚ ਹੋਵੇ ਜਿੱਥੇ ਵੀ ਤੁਹਾਡੇ ਕਿਤੇ, ਤਾਂ ਇਸ ਦੇ ਰਾਹੀਂ ਤੁਸੀਂ ਮਤਲਬ ਫੀਸ ਦੀ ਪੇਮੈਂਟ ਕਰਨੀ ਹੈ। ਜਦੋਂ ਤੁਸੀਂ ਸਬਮਿਟ ਕਰਤਾ ਐਪਲੀਕੇਸ਼ਨ ਫੋਰਮ, ਉਦੋਂ ਬਾਅਦ ਤੁਹਾਨੂੰ ਕੀ ਕੀਤਾ ਜਾਊਗਾ, ਐਡਿਟ ਨਹੀਂ ਕਰ ਸਕਦੇ ਤੁਸੀਂ, ਕੋਈ ਚੇਂਜ ਨਹੀਂ ਕਰ ਸਕਦੇ, ਔਰ ਜਿਹੜੀ ਫੀਸ ਹੈ ਉਹ ਕੀ ਹੋਏਗੀ ਜੀ, ਨੋਨ ਰਿਫੰਡੇਬਲ ਹੋਏਗੀ। ਇੱਕ ਵਾਰ ਤੁਸੀਂ ਫੀਸ ਭਰਤੀ ਤਾਂ ਤੁਹਾਨੂੰ ਵਾਪਸ ਨਹੀਂ ਮਿਲੇਗੀ, ਇਸ ਗੱਲ ਦੀ ਧਿਆਨ ਰੱਖਣਾ ਜੀ। ਅੱਗੇ ਸੁਣੋ ਜੀ, ਹੋਰ ਸਾਡੇ ਕੋਲ ਇੰਪੋਰਟੈਂਟ ਨੋਟ ਦੇ ਵਿੱਚ ਕੁਝ ਤੁਹਾਡੇ ਲਈ ਖਾਸ ਹੈ ਨਹੀਂਗਾ, ਇਹ ਸਾਰਾ ਅਸੀਂ ਕੀ ਦੇਖ ਰਹੇ ਹਾਂਗੇ, ਜਿਹੜਾ ਨੈਬ ਤਹਿਸੀਲਦਾਰ ਦਾ ਨੋਟੀਫਿਕੇਸ਼ਨ ਆਇਆ ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਖਾਸ ਖਾਸ ਗੱਲਾਂ ਨੇ ਉਹ ਤੁਹਾਨੂੰ ਦੱਸ ਰਹੇ ਹਾਂਗੇ ਅਸੀਂ, ਵੀ ਜਿਹੜੀਆਂ ਕਿ ਜ਼ਰੂਰੀ ਹੁੰਦੀਆਂ ਨੇ ਜਿਹੜੇ ਵੀ ਕੈਂਡੀਡੇਟ ਇਹਦੇ 'ਚ ਅਪਲਾਈ ਕਰਨਗੇ ਉਹਨਾਂ ਨੂੰ ਇਹਨਾਂ ਸਾਰਿਆਂ ਦੀ ਜਾਣਕਾਰੀ ਜ਼ਰੂਰੀ ਹੈ। ਇੱਕ ਤਾਂ ਸਾਡੀ ਏਜ ਹੁੰਦੀ ਹੈ, ਇੱਕ ਫੀਸ ਹੁੰਦੀ ਹੈ, ਇੱਕ ਲਾਸਟ ਡੇਟ ਕਹਿ ਸਕਦੇ ਹਾਂ ਅਸੀਂ, ਜਾਂ ਕੋਈ ਕੋਟਾ ਕਹਿ ਸਕਦੇ ਹਾਂਗੇ, ਕਿਸ ਨੂੰ ਕਿੰਨਾ ਮਿਲਿਆ, ਨੰਬਰ ਆਫ ਪੋਸਟਸ ਕਿੰਨੀਆਂ ਹੁੰਦੀਆਂ ਨੇ, ਠੀਕ ਹੈ ਜੀ। ਤਾਂ ਇਹ ਅਸੀਂ ਕੁਝ ਇੰਪੋਰਟੈਂਟ ਚੀਜ਼ਾਂ ਇਕਨੋਮੀਕਲ ਵੀਕਰ ਸੈਕਸ਼ਨ ਦੀ ਗੱਲ ਤੁਹਾਨੂੰ ਥੋੜ੍ਹੀ ਜਿਹੀ ਸਮਝਾ ਦਈ, ਇਹਦੇ ਵਿੱਚ ਬਹੁਤ ਡੋਟ ਚੱਲ ਰਿਹਾ ਅੱਜ ਕੱਲ੍ਹ। ਤਾਂ ਜੀ 8 ਲੱਖ ਤੋਂ ਤੁਹਾਡੀ ਇਨਕਮ ਜਿਹੜੀ ਘੱਟ ਹੋਣੀ ਚਾਹੀਦੀ ਹੈ, ਮਤਲਬ ਕਿਸ ਦੇ ਲਈ, ਇਕਨੋਮੀਕਲ ਵੀਕਰ ਸੈਕਸ਼ਨ। ਅੱਛਾ, ਦੇਖੋ ਫੈਮਿਲੀ ਲਿਖਿਆ ਇੱਥੇ, ਜਿਹਦੀ ਫੈਮਿਲੀ ਦੀ ਇਨਕਮ 8 ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤਾਂ ਇਹ ਉਹ ਬੰਦੇ ਹੋਣੇ ਚਾਹੀਦੇ ਜਿਹੜੇ BC ਜਾਂ ਫਿਰ SC ਦੇ ਵਿੱਚ ਨਾ ਆਏ ਹੋਣ, ਯਾਨੀ ਕਿ ਜਨਰਲ ਵਾਲੇ ਹੋਣਗੇ। ਅੱਛਾ, ਇਹਦੇ 'ਚ ਹੋਰ ਤੁਹਾਡਾ ਡਾਊਟ ਕਲੀਅਰ ਕਰ ਦਈਏ, ਇੱਥੇ ਕੀ ਹੈ ਫੈਮਿਲੀ ਦਾ ਮਤਲਬ, ਦੇਖੋ ਫੈਮਿਲੀ ਦਾ ਮਤਲਬ ਕੀ ਲਿਖਿਆ, ਫੈਮਿਲੀ ਆਹ ਜਿਹੜਾ ਸ਼ਬਦ ਹੈ ਫੈਮਿਲੀ, ਵਿਲ ਇਨਕਲੂਡ ਦਾ ਪਰਸਨ ਹੂ ਸੀਕਸ ਬੈਨੀਫਿਟ ਆਫ ਰਿਜ਼ਰਵੇਸ਼ਨ, ਜਿਹੜਾ ਬੈਨੀਫਿਟ ਲੈ ਰਿਹਾ
ਉਹਦੇ ਪੇਰੈਂਟ ਸਵਲਿੰਗ ਲਿੰਗ ਜਿਹੜੇ ਸਿਵਲਿੰਗ ਹੋ ਗਏ ਮਤਲਬ ਬਿਲੋ ਵਗੈਰਾ 18 ਸਾਲ ਤੋਂ ਘੱਟ, ਇਹ ਸਾਰੇ ਉਹ 'ਚ ਇੰਕਲੂਡ ਹੋਣਗੇ। ਤਾਂ ਕੀ ਹੋਵੇਗਾ, ਇੱਕ ਤਾਂ 5 ਕਿੱਲਿਆਂ ਤੋਂ ਜ਼ਮੀਨ, 5 ਏਕੜ ਐਗਰੀਕਲਚਰ ਲੈਂਡ ਤੋਂ ਤੁਹਾਡੇ ਕੋਲ ਘੱਟ ਹੋਣੀ ਚਾਹੀਦੀ ਹੈ, ਤੋਂ ਜ਼ਿਆਦਾ ਨਾ ਹੋਵੇ। ਜੋ ਰੈਜੀਡੈਂਸ਼ੀਅਲ ਫਲੈਟ ਆ ਉਹ 1000 ਸਕੇਅਰ ਫੁੱਟ, ਇਸ ਤੋਂ ਜ਼ਿਆਦਾ ਨਾ ਹੋਵੇ। ਤਾਂ ਕੁਝ ਜ਼ਰੂਰਾਂ ਨੇ ਜਿਹੜੀਆਂ ਮਤਲਬ ਇਹਨਾਂ ਨੂੰ ਧਿਆਨ 'ਚ ਰੱਖ ਸਕਦੇ ਹੋ ਤੁਸੀਂ। ਅੱਗੇ ਤੁਸੀਂ ਇਹਨਾਂ ਨੰਬਰਾਂ 'ਤੇ ਕੀ ਕਰ ਸਕਦੇ ਹੋ, ਇਹ ਕੰਟੈਕਟ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਡਾਊਟ ਹੋਵੇ। ਤਾਂ ਲਿਖੇ ਹੋਏ ਨੰਬਰ ਤੁਸੀਂ ਇਹਨੂੰ ਦੇਖ ਸਕਦੇ ਹੋ ਚੰਗੀ ਤਰ੍ਹਾਂ। ਤਾਂ ਇਹ ਸਾਡੇ ਕੋਲ ਸੀਗਾ ਜੀ ਨੋਟੀਫਿਕੇਸ਼ਨ ਨੈਬ ਤਹਿਸੀਲਦਾਰ ਦਾ। ਤਾਂ ਬਿਲਕੁਲ ਤੁਸੀਂ ਇਹ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਨੂੰ ਦਿਖਾ ਦਈਏ ਅਸੀਂ। ਤਾਂ 23 ਪੇਜ ਅਸੀਂ ਦੇਖਦੇ ਹਾਂ ਤੁਸੀਂ, PPSC ਵੱਲੋਂ ਇਸ ਨੂੰ ਕੰਡਕਟ ਕੀਤਾ ਜਾਏਗਾ। PPSC ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ ਜਿਹੜਾ, ਐਡਵਰਟਾਈਜ਼ਮੈਂਟ 15 ਹੈ। ਤਾਂ ਇਸ ਨੂੰ ਤੁਸੀਂ ਧਿਆਨ ਨਾਲ ਦੇਖੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤੁਹਾਨੂੰ ਆਉਣ ਵਾਲੀ ਹਰ ਪੋਸਟ ਦੀ ਜਾਣਕਾਰੀ ਵੀ ਮਿਲੇਗੀ ਅਤੇ ਚੈਨਲ 'ਤੇ ਤੁਹਾਨੂੰ ਚੰਗੇ ਤਰੀਕੇ ਨਾਲ ਟੀਚ ਵੀ ਕੀਤਾ ਜਾਏਗਾ। ਪੰਜਾਬ GK ਟ੍ਰਿਕੀ ਮੈਥ, PPSC ਦਾ ਜਿਹੜਾ ਐਗਜ਼ਾਮ ਹੋਵੇਗਾ ਇਹ ਵਾਲਾ, ਨੈਬ ਤਹਿਸੀਲਦਾਰ, ਪੰਜਾਬ ਪਟਵਾਰੀ, ਬਾਰਡ ਅਟੈਂਡੈਂਟ, ਇਹਨਾਂ ਸਾਰਿਆਂ ਦੀ ਤਿਆਰੀ ਤੁਹਾਨੂੰ ਚੰਗੇ ਤਰੀਕੇ ਨਾਲ ਕਰਵਾਈ ਜਾਏਗੀ। ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਇਸ ਨੂੰ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਸਾਰਿਆਂ ਨੂੰ ਨੋਟੀਫਿਕੇਸ਼ਨ ਬਾਰੇ ਪਤਾ ਲੱਗ ਸਕੇ ਅਤੇ ਉਹ ਆਪਣੀ ਪੋਸਟ ਨੂੰ ਅਪਲਾਈ ਕਰ ਸਕਣ। ਤਾਂ ਹਾਂਜੀ, ਥੈਂਕਸ ਫੋਰ